ਲੰਬੜਦਾਰਾ ਜਦੋਂ ਇਜ਼ਾ ਮਾਰ ਕੇ ਵਿਆਹ ਤੇ ਗਏ ਹਾਂ ਤੇ ਤੇਰਾ ਸਕੂਟਰ ਨਾਲ ਤਾਂ ਕੀ ਬਣਿਆ ਹੋਏ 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 ਉਹ ਨਾ ਸਮਾਨ ਮੈਨੂੰ ਵੀ ਸੱਦਾ ਸੀ ਮੈਂ ਆਹ ਦਿਹਾੜੀ ਕੀ ਭੰਨਣੀ ਹੈ ਮੈਰਿਜ ਹਾਲ ਤੇ ਰੋਟੀ 5-4 ਵਜੇ ਲੱਗਦੀ ਹੈ ਮੈਂ ਫੈਕਟਰੀਓਂ ਆ ਜਾਂਦਾ ਯਾਰ ਤੁਸੀਂ ਨਾ ਟੁਰ ਜਿਓ ਗੱਡੀਆਂ ਛੱਡੀਆਂ ਤੇ ਐਨ ਵੇਲੇ ਹੀ ਆਇਓ ਨਾ ਤੇ ਅਸੀਂ ਨਾਰਾਜ਼ ਮੈਂ ਕਿਹਾ ਆਵਾਂਦਾ ਯਾਰ ਰਾਜ ਕੌਣ ਖਿਜਾਂਦਾ ਆਪਣਾ ਹੁੰਦਾ ਇਨਸ਼ਾਅੱਲਾ ਮੈਂ ਕੱਪੜੇ ਜੁੱਤੀ ਰੈਡੀ ਕਰ ਗਿਆ ਘਰੋਂ ਹੀ ਉੱਤੇ ਵਾਸਕਟ ਪਾਈ ਬੜਾ ਬੇਹਤਰੀਨ ਬਣ ਕੇ ਗਿਆ ਥੱਲੇ ਗਰਗਾਬੀ ਪਾਈ ਜਿਹੜੇ ਮੈਂ ਵੜਿਆ ਅੰਦਰ ਤੇ ਜਾ ਕੇ ਮੈਨੂੰ ਯਾਦ ਆਇਆ ਯਾਰ ਮੇਰਾ ਮੋਟਰਸਾਈਕਲ ਨਾ ਗਾ ਪਿੱਛਾ ਕਰ ਛੱਡਾਂ ਸਾਰੇ ਇਕੱਠੇ ਹੋਏ ਸਾਰੇ ਇੱਥੇ ਹੀ ਨੇ ਮੈਂ ਕਰ ਲਈ ਨਾ ਲਾਜ ਇਹਨਾਂ ਦਾ ਗਨਮੈਨ ਨਾਲ ਧਿਆਨ ਮਾਰਿਆ ਬੜੇ ਜਣੇ ਦੀ ਵਹਾਲੀ ਤੇ ਡਰ ਆਵੇ ਉਹਦੇ ਤੋਂ 7 ਫੁੱਟਾ ਜਣਾ 6.5 ਫੁੱਟ ਕਰ ਦੇ ਮੈਂ ਕਿਹਾ ਭਾਈ ਅਸਲਾਮ ਵਾਲੇਕੁਮ ਆਂਦਾ ਵਾਲੇਕੁਮ ਸਲਾਮ ਮੈਂ ਕਿਹਾ ਉੱਠ ਕੇ ਖਲੋਵੇ ਹਾਂ ਜਰਾ ਆਂਦਾ ਕਿਉਂ ਕੀ ਹੈ ਮੈਂ ਕਿਹਾ ਕੰਮ ਹੈ ਇੱਕ ਖਲੋਤਾ ਉੱਠ ਕੇ ਮੈਂ ਜਾ ਬਹਿ ਜਾ ਮੋਟਰਸਾਈਕਲ ਦੇ ਕਿੰਨੇ ਪੈਸੇ ਲੈਂਦੇ ਹੋ ਜਿੰਨਾ ਚਿਰ ਰੋਟੀ ਖਾਣੀ ਹੈ ਆਂਦਾ ਭਾਈ ਜੀ ਲਈ ਤੇ ਕੋਈ ਨਹੀਂ ਹੋ ਜੀ ਤੁਸੀਂ ਚਾਹ ਸਾਨੂੰ ਪਿਆ ਦਿਓ ਤੇ ਮਿਹਰਬਾਨੀ ਹੈ ਮੈਂ ਕਿਹਾ ਨਹੀਂ ਚਾਹ ਕਿੰਨੇ ਦੀ ਆਂਦਾ 50 ਰੁਪਏ ਦੀ ਮੈਂ ਉਹਨੂੰ 100 ਰੁਪਇਆ ਦਿੱਤਾ ਮੈਂ ਕਿਹਾ ਮੇਰਾ ਬਾਊ ਕੱਦ ਵੀ ਤੇਰਾ ਮੈਂ ਵੇਚ ਮੈਂ ਉਂਝ ਵੀ ਜਾਣਾ ਸੋਹਣਾ ਮੈਨੂੰ ਤੇਰੀ ਵਹਾਲੀ ਤੋਂ ਹੀ ਨਾ ਬੜਾ ਡਰ ਆਇਆ ਆ 100 ਰੁਪਇਆ ਤੇਰਾ ਮੋਟਰਸਾਈਕਲ ਜਿਹੜਾ ਨਾ ਇਹਦੇ ਵੱਲ ਤੂੰ ਧਿਆਨ ਰੱਖਣਾ ਬੰਦਾ ਲੈ ਕੋਈ ਸਪੈਸ਼ਲ ਧਿਆਨ ਰੱਖਣਾ ਸਪੈਸ਼ਲ ਇਹਦੇ ਵੱਲ ਤੂੰ ਧਿਆਨ ਰੱਖਣਾ ਅੰਦਰ ਦੀ ਤੇਰੀ ਡਿਊਟੀ ਮੈਂ ਕਰਾਂ ਅੱਛਾ ਉਹਨੇ ਆਖਿਆ ਸਕੂਟਰ ਨੇ ਵਾਹ ਨਾ ਕੋਈ ਵੇਖੇ ਦਾ ਕੀ ਹੋ ਗਈ ਚੌਧਰੀ ਤੂੰ ਬੇਸ਼ੱਕ ਖੁੱਲੇ ਦਿਲ ਜਾ ਕੇ ਰੋਟੀ ਖਾ ਮੈਂ ਬੜਾ ਦਲੇਰ ਹੋ ਕੇ ਗਿਆ ਮੈਂ ਠੀਕ ਹੈ ਮੈਂ ਜਿਹੜੇ ਆਪੜਿਆ ਨਾ ਮੈਰਿਜ ਹਾਲ ਦੇ ਬੂਹੇ ਤਾਈਂ ਤੇ ਪਿੱਛੋਂ ਮੈਂ ਗਨਮੈਨ ਵੀ ਤੇ ਸਕੂਟਰ ਵੀ ਵੇਖਿਆ ਧਿਆਨ ਰੱਖਦਾ ਪਿਆ ਕਿ ਨਹੀਂ ਯਾਰ ਏਡੀ ਤੇਜ਼ ਸੀ ਚੁੱਕਣੇ ਆਏ ਮੈਂ ਅੰਦਰ ਰੋਟੀ ਛੋਟੀ ਖਾਣਾ ਪਿਆ ਮੇਰੇ ਕੋ ਦੰਦ ਵੀ ਥੋੜੇ ਜਿਹੇ ਘੱਟ ਸਣੇ ਮੁੜੇ ਗੱਭਰੂ ਸਾਰੇ ਇਹਨਾਂ ਮਿੰਟ ਵਿੱਚ ਰੋਟੀ ਛੋਟੀ ਵਿਲੇਟੀ ਤੇ ਮੈਨੂੰ ਆਂਦੇ ਨੇ ਸਕੂਟਰ ਆਂਦੇ ਇੱਕ ਹੀ ਪੁੱਛਿਆ ਹਾਂ ਕਿ ਤੂੰ ਕੁਛ ਹੈ ਲੈਣ ਜਾਣੀ ਉਹ ਮੈਂ ਕਿਹਾ ਮੈਂ ਰਕਸ਼ੇ ਤੇ ਆਇਆ ਮੋਟਰਸਾਈਕਲ ਤੇ ਆਂਦੇ ਨੇ ਆਲਾ ਚਲੋ ਠੀਕ ਹੈ ਮੈਂ ਰੋਟੀ ਪਾ ਖਾਣਾ ਮੈਂ ਹੁਣ ਗਨਮੈਨ ਨੂੰ 100 ਦਿੱਤੇ ਆ ਮੈਂ ਅੱਗੇ ਇਹਨਾਂ ਨੂੰ ਦਿੰਦਾ ਚੁੱਕਣ ਮੈਂ ਆਪਣੇ ਉਹਦੇ 100 ਵਿੱਚ ਹੀ ਨਾ ਬੜੇ ਪ੍ਰੇਮ ਨਾਲ ਰੋਟੀ ਖਾ ਰਿਹਾ ਜਿਹੜੇ ਮੈਂ ਬਾਹਰ ਆਇਆ ਨਾ ਬਾਹਰ ਆ ਕੇ ਉੱਥੇ ਮੋਟਰਸਾਈਕਲ ਵੇਖਿਆ ਨਾ ਮੋਟਰਸਾਈਕਲ ਦੇ ਨਾ ਗਨਮੈਨ ਅੱਛਾ ਚੁੱਕ ਗਨਮੈਨ ਵੀ ਲਿਆ ਮੈਂ ਕਿਹਾ ਦਿਲ ਦੇ ਉਹ ਹੀ ਚਲਾ ਕੇ ਲੈ ਅੱਛਾ ਫਿਰ ਮੈਂ ਗਏ ਹੋਰੇ ਲੈ ਗਿਆ ਮੈਂ ਇੱਕ ਬੰਦੇ ਨੂੰ ਆਵਾਜ਼ ਮਾਰੀ ਮੈਂ ਕਿਹਾ ਭਾਈ ਜੀ ਕਹਿੰਦਾ ਹਾਂ ਮੈਂ ਇੱਥੇ ਕੁਰਸੀ ਤੇ ਗਨਮੈਨ ਦੀ ਬੈਠੇ ਆ ਕਹਿੰਦਾ ਉਹ ਡਰਦੇ ਜੇ ਮੈਂ ਉਹਦੇ ਕੋਲ ਟੁਰ ਗਿਆ ਉਹ ਮੈਨੂੰ ਵੇਖ ਕੇ ਨਾ ਉਹ ਸਕੂਟਰ ਵੇਖ ਗਿਆ ਉਹਦੇ ਕੋਈ ਮੈਂ ਕਹਿੰਦੇ ਰੱਬ ਨੇ ਛੁਪਾਏ ਅੱਛਾ ਅੱਛਾ ਅਲੱਗ ਦੋਸਤ ਨਹੀਂ ਜੋਬ ਕਰ ਜਿਹੜਾ ਪਰਾਂ ਨਾ ਇਹਨੇ ਛੁਪਾਏ ਆ ਮੈਂ ਉਹਨੂੰ ਆਵਾਜ਼ ਮਾਰੀ ਉਹ ਭਾਈ ਉਂਝ ਉਹਦੇ ਤੋਂ ਡਰਾਂ ਵੀ ਉਹ ਨਾ ਗਾਂਗਾ ਟੁਰੀ ਜਾਵੇ ਮੈਂ ਇਹਨੂੰ ਪਿੱਛੋਂ ਰਾਲ ਕੇ ਥੋੜਾ ਤੇਜ਼ ਹੋ ਕੇ ਰਾਲ ਕੇ ਮੈਂ ਬਾਹਰ ਨਾਪ ਕੇ ਮੈਂ ਕਿਹਾ ਭਾਈ ਮੋਟਰਸਾਈਕਲ ਤੈਨੂੰ ਮੈਂ ਜਮਾ ਕਰਾਇਆ ਸੀ ਕਹਿੰਦਾ ਮੋਟਰਸਾਈਕਲ ਤੇਰਾ ਉੱਥੇ ਹੀ ਹੈ ਮੈਂ ਕਿਹਾ ਉਹ ਥਾਂ ਵੇਖ ਨਾ ਉੱਥੇ ਤੇ ਕੋਈ ਨਹੀਂ ਆ ਗਿਆ ਮੇਰੇ ਨਾਲ ਉਹ ਵੀ ਪਰੇਸ਼ਾਨ ਕਹਿੰਦਾ ਮੋਟਰਸਾਈਕਲ ਕੌਣ ਲੈ ਗਿਆ ਚਾਬੀ ਵੀ ਤਾਂ ਕੋਈ ਨਹੀਂ ਸੀ ਮੈਂ ਕਿਹਾ ਮੈਂ ਤੈਨੂੰ 100 ਰੁਪਇਆ ਐਕਸਟਰਾ ਦੇ ਕੇ ਗਿਆ ਕਿ ਤੂੰ ਮੋਟਰਸਾਈਕਲ ਦਾ ਧਿਆਨ ਰੱਖਣਾ ਮੈਨੂੰ ਲੱਭ ਕੇ ਦੇ ਇੱਥੇ ਹੀ ਮੋਟਰਸਾਈਕਲ ਖੜਿਆ ਕਿਸੇ ਨੇ ਆਂਦਾ ਯਾਰ ਉਹਦੀ ਹਾਲਤ ਇੰਜ ਦੀ ਲੈ ਕੌਣ ਗਿਆ ਮੈਨੂੰ ਨਹੀਂ ਪਤਾ ਮੈਂ ਤੈਨੂੰ ਐਸੇ ਤੂੰ ਪੀੜਿਆਂ ਕਰਕੇ ਗਿਆ ਸਾਂ ਆਂਦਾ ਅਸੀਂ ਦੀ ਤਾਸੀ ਕਿਸੇ ਦੀ ਮੋਟਰਸਾਈਕਲ ਸਾਡੇ ਮੈਰਿਜ ਹਾਲ ਤੋਂ ਲਾਏ
ਮੈਂ ਕਿਹਾ ਚੱਲ ਫਿਰ ਤੇ ਜਿਹੜਾ ਹੈ ਸੱਪ ਕੱਢ। ਆਂਦਾ ਚੱਲ ਕੈਮਰੇ ਚੈੱਕ ਕਰਨੇ ਆ। ਮੈਂ ਕਿਹਾ ਚਲੋ ਟੁਰੋ। ਅੰਦਰ ਗਿਆ, ਉਹਨੂੰ ਆਂਦਾ ਇੰਨੇ ਟਾਈਮ ਤੇ ਯਾਰ ਗੱਡੀ ਆਈ ਹੈ 10 ਮਿੰਟ ਅੱਧਾ ਘੰਟਾ ਹੋਇਆ, ਚੈੱਕ ਕਰ ਕੈਮਰਾ। ਗੱਡੀ ਆਈ ਹੈ ਲੈਂਡ ਕਰੂਜ਼ਰ। ਕੈਮਰਾ ਉਹਨੇ ਚੈੱਕ ਕੀਤਾ, ਅਨੀਤ ਬੈਰ ਤੇ ਸੁਲਤਾਨ ਵੜੈਚ। ਅੱਛਾ ਕਾਂ ਦੂਜੀ ਦੀ ਉਹਦੇ ਉੱਤੋਂ ਦੀ ਬਾਹਰ ਤੇ ਸੱਟਣ ਤੋਂ ਜਾਏ ਨਾ ਇਹਨਾਂ ਜਿਹੜੇ ਵੇ ਬਾਲਾ ਕੱਢਣ ਇਹ ਵੀ ਕਾਂ ਦੂਜੀ ਹੋਵੇ ਫਿਰ ਉਹ ਇਹਨਾਂ ਜਨਾਬ ਬਾਹਰ ਨਾ ਡਿੱਗਾ, ਸੀਟ ਪੱਟੀ, ਉਹ ਮੈਰਿਜ ਹਾਲ ਦੀਆਂ ਪੌੜੀਆਂ ਥੱਲੇ ਵਾੜ ਛੜੀ, ਟੈਂਕੀ ਇਹ ਕੈਮਰਿਆਂ 'ਚ ਟੈਂਕੀ ਪੱਟ ਕੇ ਕਿਧਰੇ ਧਰ ਛੜੀ। ਉਹ ਉੱਥੇ ਪੱਟਦੇ ਦਿਸਣ ਮੈਂ ਹੁਣ ਬੰਦੇ ਸਿਆਣ ਲੈ, ਮੈਂ ਹੁਣ ਉਹ ਮੈਨੂੰ ਆਖੇ ਇਹਨਾਂ ਬੰਦਿਆਂ ਨੂੰ ਜਾਣਨਾ, ਹੁਣ ਮੈਂ ਕਿਹਾ ਮੈਂ ਨਹੀਂ ਜਾਣਦਾ। ਪਤਾ ਨਹੀਂ ਕੌਣ ਨੇ ਮੈਨੂੰ ਸਕੂਟਰ ਦੇ, ਉਹ ਵਿਚਾਰਾ ਆਖੇ ਮੈਂ ਇਹਨਾਂ ਦੀਆਂ ਬੋਟੀਆਂ ਕਰਾਣਾ। ਮੈਂ ਚਲੋ ਠੀਕ ਹੈ, ਮੈਨੂੰ ਦੇ ਲੱਭ। ਉਹਨਾਂ ਅਸੀਂ ਉਹ ਕੈਮਰਿਆਂ ਵਾਲੇ ਕੋਲੋਂ ਉੱਠ ਕੇ ਆਏ ਅੰਦਰੋਂ ਬਾਹਰ, ਤੇ ਉਹ ਪੌੜੀਆਂ ਥੱਲੇ ਮੈਂ ਆਪ ਹੀ ਧਿਆਨ ਮਾਰਿਆ ਤੇ ਇਸ ਪਾਸੇ ਕਰਕੇ ਮੋਟਰਸਾਈਕਲ ਸਾਹਿਬ ਲੰਮੇ ਪਏ, ਟੈਂਕੀ ਉੱਤੇ ਕੋਈ ਨਾ, ਸੀਟ ਉੱਤੇ ਕੋਈ ਨਾ। ਮੈਂ ਕਿਹਾ ਮੇਰਾ ਨਹੀਂ। ਹਾਂਜੀ, ਉਹ ਜਿਹੜੇ ਇੱਧਰ ਲਿਆ ਕੇ ਦਿਹਾਰਸ਼ਾ ਉੱਤੇ ਧਰੀ ਤੇ ਉਹ ਸਟਾਰਟ ਕੋਈ ਨਾ ਹੋਵੇ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਮੈਂ ਉਹ ਤੂੰ ਕਿਰਾਇਆ ਦੇ ਕੇ ਘਰ ਆਇਆ। ਸਕੋਟੀ ਵਾਲਾ ਵਿਚਾਰਾ ਉਂਝ ਡਰ ਗਿਆ, ਮੇਰੇ ਨਾਲ ਬਣ ਕੀ ਗਿਆ। ਉਹ ਮੈਂ ਕਿਹਾ ਛੱਡੋ ਇਹਨੂੰ ਕੀ ਆਖਣਾ, ਉਹ ਇੰਝ ਦੀ ਗੱਲ ਸੀ।